शुद्ध करो, ठीक है। शुद्ध करो अपना पहला भी कितने हुए ने, यदि असाइनमेंट भी ऐसी करनी है सो प्रेयर नोटबुक पे ही नाल-नाल कर लो, ठीक है। शुद्ध करो के बीच आपा काफी यूज कर ले सी, लाइक जिस तरह करना है वो करने कभी नहीं लगते, जितना आसान सी आसान करना सी, ठीक है। और सी बब्बे थी बब्बे वाला कितना सी, ठीक है। दद्दे थी दद्दे वाला कितना सी पहला सी, गग्गे कग्गे वाला डन, जज्जे जज्जे वाला डन, ठीक है। डड्डे थे डड्डे वाला भी अपना कर लिया सी, ओके। दद्दे थद्दे वाला भी, बब्बे पब्बे वाला भी, और कन्ने वाला भी अपना कर लिया सी, कर लिया सी ना हमने, ठीक है। और नेक्स्ट करो असाइनमेंट की होएगी थोड़ी, ठीक है, इतनी ही, राइट। आगे देखो बच्चे नाड़े की वरतो, नेक्स्ट रूल नाड़े की वरतो, नाड़ी की वरतों जड़ी है वो कितने होंगी है, जिसका पानी काफी बच्चे ने, ये बच्चे ग्रामेटिकली भी क्योंकि काफी बच्चे ने होती है कॉपी चेकिंग उन्हें विच भी थोड़ा इतना अच्छा कुछ कुछ सही होंगे नहीं, पर कुछ कुछ के ना थोड़े बहुत स्पेलिंग जड़े ना गलत होंगे, हले भी थोड़े बच्चों की पांच छह बच्चे ऐसा देने जिन्हें हारी बिहारी का कंसेप्ट भी चंगी तरह क्लियर नहीं है, ठीक है ना। सो ये छोटे छोटे जो ग्रामेटिकली मिस्टेक्स ने ना करके थोड़े नंबर कटते हैं, अच्छे अच्छे बच्चे भी नंबर कटवा लेंगे चाहे उन्होंने सारे के सारे आंसर पता होंगे, ठीक है। सो आई नन्ना पानी आप बोलते हाँ हिंदी में, आप पंजाबी की बोलते हाँ पानी, ठीक है। इसी तरह रानी, रानी हिंदी का वर्ड है पंजाबी शुद्ध करो दे, ठीक है। सो तुसी सिर्फ रूल याद रखना है जिस नाम मक्खन, मक्खन, ठीक है। हर एक के बीच चार चार कर सकते हो, कनक की होएगा कनक, ठीक है। नेक्स्ट नेक्स्ट है इधर भी छोर भी काफी सारे देखो पढ़ी बुक चुके हुए हैं, जिस तरह छुटना छुटना, खाना खाना, सोधना सोधना, कंबना कंबना, रखना रखना, बदलना बदलना, ठीक है, देखना देखना, राइट, दिखना दिखना। एक और गल है बच्चे, जब तुम लिखते हो ना कि उसने घरों में आंदा हाँ तो ठीक है, कई बच्चे नहीं कर रहे जौंदा हाँ खौंदा हाँ वो लिख रहे, ठीक है। जिसका आप लिखते हैं आप उसने घरों में आंदा हाँ आगे मात्रा है
ਕੰਨਾਂ ਨੇ ਲਿਖਣਾ ਫਿਰ ਉਸ ਲਿਖਣਾ ਹੈ ਨਾਣਾ ਤੁਹਾਡੀ ਖਤਰਾਣੀ ਕਲੀਅਰ ਹੈ ਸੋ ਦੇਖੋ ਸਮੀਕਰਣ ਡਰਾ ਤੋਂ ਬਾਅਦ ਵਿੱਚ ਆਪਾਂ ਕਦੇ ਵੀ ਨਾਣਾ ਨਹੀਂ ਲਿਖਾਂਗੇ ਕਿਹਦੇ ਹਾਂ ਨੰਨਾ ਸਮੀਕਰਣ ਠੀਕ ਹੈ ਇਸੇ ਤਰ੍ਹਾਂ ਕੀ ਬਣਜਾਰਾ ਇਹ ਬਣਜਾਰਨ ਬਣਜਾਰਨ ठीक है नन्हे की बात होती है फोनने और कई बार किसी की करते हो कॉपी भेजते हो कॉपी में किसी कई बच्चे ने लिखा होता है व्याकरण का आ लिखा होता है तो टाणा पा देते हैं नाणा नहीं आता व्याकरण होता है ठीक है ग्रामर नन्हा ओके फिर साधारण साधारण पूरण पूरण ठीक है उच्चारण उच्चारण काफी वर्ड्स आ सकते हैं इसमें ठीक है कारण कारण न क्लियर है दो रूल्स नेक्स्ट लिखो नेक्स्ट रूल ये भी बढ़ो नेक्स्ट ठीक है और हिंदी के बीच ऐसा ले वर्ड सुनते नहीं जितना आपका लिखते हैं किरदे ठीक है किरदे लिखते हैं आपा राइट ये पंजाबी में आप पर कई जाने आंदे क्या आपा कहेंगे किरदा ठीक है जिसका आप पर लिखिए मूल्य मूल्य क्या आप बोलिए आप बोलिए हां मूल्य और पूज्य ठीक है पूज्य लिखना पूजनीक ओदे विच पूजनी लिखदे आपा फिर लिखदे हां पूजनीक हां जी बाकी ओके क्लियर बच्चे और समय समय आपा हिंदी च बोलदे हैं ये दे नाल पंजाबी च की होता है समा ठीक है उपाय उपा ਇੱਥੇ ਨਾ ਦੇਖੋ ਤੁਹਾਡੀ ਬੁੱਕ ਵਿੱਚ ਸਾਇਨ ਹੋਇਆ ਹੈ ਉਪਾਏ ਠੀਕ ਹੈ ਤੁਹਾਡੀ ਬੁੱਕ ਵਿੱਚ ਹੈ ਪਾ ਬਸ ਇੰਨਾ ਹੀ ਹੈ ਪਰ ਆਪਾਂ ਕੀ ਐਰਰ ਰੂਟ ਲਗਾਵਾਂਗੇ ਉੱਤੇ ਕੀ ਕਰਦੀ ਹੋ ਪਾ ਠੀਕ ਹੈ ਉੱਤੇ ਕੱਲਾ ਕੰਨਾ ਹੀ ਹੈ ਪੱਪੇ ਦੇ ਪਿੱਛੇ ਪਾ ਉਹਨੂੰ ਸਹੀ ਕਰ ਲਿਓ इसला निर्भय है पंजाबी से निर्भय है लिया नहीं करता ठीक है क्या है जी ऐसे तरह ही युद्ध युद्ध नहीं होता युद्ध होता है ठीक है पर आजकल जड़ी जड़िया फोन आ रही हैं ग्रामर दिया बहुत सारी आ रही ओदे विच कितने कितने सज्जे दी साम जड़ी वो चेंज हो गई है ठीक है कार्य कारज राइट फिर आप जज्जे जज्जे भी बन सकते हैं ठीक है कार्य काम भी हो सकता है कारज भी हो सकता है दोनों तरीके तरह ठीक हो सकता है राइट क्लियर है मेरा रूल नेक्स्ट रूल है बेटा पैरी हॉर्न ही कर दो पैरी हॉर्न ही वर ਉਹ ਤੇ ਕਈ ਵਾਰੀ ਬੱਚੇ ਨਹੀਂ ਕਰਦੇ ਨੇ ਉਹ ਉਸ ਪੈਰੀ ਕਿੱਥੇ ਨੇ ਪਰ ਉਹਦੇ ਪਿੱਛੇ ਹਾਂ ਨਹੀਂ ਲਗਾਉਂਦੇ ਅੱਛਾ ਕਈ ਬੱਚੇ ਕੀ ਕਰਦੇ ਨੇ ਉਡਾ ਲਗਾ ਲੈਂਦੇ ਨੇ ਠੀਕ ਹੈ ਐਸਾ ਹੀ ਕਹਿੰਦੇ ਜਿੱਦਾਂ ਆਪਾਂ ਉਸ ਨੂੰ ਖੋਦੇ ਹਾਂ ਹਮੇਸ਼ਾ ਇਦਾਂ ਵੇਚਦੇ ਨੇ ਉਹ ਕੋਈ ਔਂਕੜ ਲਗਾਉਂਦੇ ਨੇ ਤਾਂ ਔਂਕੜ ਹੋ ਜਾਂਦੇ ਨੇ ਠੀਕ ਹੈ ਔਂਕੜ ਸਿਰਫ ਉੱਥੇ ਲੱਗਦਾ ਹੈ ਉਡਾ ਖੁੱਲਾ ਹੋਵੇ ਉੱਥੇ ਨਹੀਂ ਲੱਗਦਾ ਹਾਂ ਜਿੱਥੇ ਉਡਾ ਬੰਦ ਹੈ ਉੱਥੇ ਔਂਕੜ ਜ਼ਰੂਰ ਉਹਦੇ ਦੇ ਵਿੱਚ ਲੱਗੇਗਾ ਕਿ ਲੱਗੇਗਾ ਠੀਕ ਹੈ ਜਿੱਥੇ ਖੁੱਲਾ ਹੋਵੇ ਉੱਥੇ ਔਂਕੜ ਦੀ ਜ਼ਰੂਰਤ ਨਹੀਂ ਪੈਂਦੀ ਯਾਰ ਛੋਟੀਆਂ ਛੋਟੀਆਂ ਮਿਸਟੇਕਸ ਵੀ ਇਹਨਾਂ ਨੂੰ ਸਿਖਾਓ ਮਾਰਕਸ ਵੀ ਅੱਛੇ ਆ ਜਾਣਗੇ ਉਹ ਦੇਖੋ ਜਿਸ ਤਰ੍ਹਾਂ ਉਹਨਾਂ ਤੇ ਉਹਨਾਂ ਨੂੰ ਕਿਹਾ ਰਾਈਟ ਉਹਨਾਂ ਹੁਣ ਇੱਥੇ ਔਰ ਹੀ ਲੱਗਾ ਹੋਇਆ ਫਿਰ ਸਹੀ ਕੀ ਹੋਏਗਾ ਨੀਚੇ ਔਰ ਲੱਗ ਕੇ ਉੱਪਰ ਡਿੱਗ
ਜਿਸਦਾ ਆਪਾਂ ਕਹਿੰਦੇ ਹਾਂ ਬੜਾ ਆਸਾਨ, ਕਿੰਨੇ ਬੜੇ ਦਾ ਹੋ ਗਿਆ, ਠੀਕ ਹੈ। ਔਰ ਨੀਚੇ ਔਰ ਲੱਗੇਗਾ, ਠੀਕ ਹੈ। ਕਾਫੀ ਨੇ ਜਿਸਦਾ ਆਪਾਂ ਕਹਿੰਦੇ ਹਾਂ ਚੜਨਾ, ਪੌੜੀ ਤੇ ਚੜ, ਠੀਕ ਹੈ। ਔਰ ਔਰ ਦੀ ਸਾਊਂਡ, ਠੀਕ ਹੈ। ਇਸੇ ਤਰ੍ਹਾਂ ਹੀ ਜਦੋਂ ਆਪਾਂ ਲਿਖਦੇ ਹਾਂ ਗਿਆਰਵੀਂ ਜੀ।
चाहिए सिर्फ ये सही है राइट एस का प्रदेश किसी को नहीं लिखो क्लियर है कृपा हिंदी से बोलने का आपके फटा रो नहीं आता ठीक है कृपा कृपा करके सत्ता यूज होता है तो काव्य हमारा नहीं पाया पत्थर भी यूज होएगा तो उसी कृपा सही स्पेलिंग इतने नहीं गलत ना लिखो जब कृपा करके हो गया तो अपन हिंदी नहीं लिखनी ठीक है और है खड़े जिस नाम पर लो पैर विच बिंदी वाले वर्ण बिंदी वाले वरन वरन की होता अक्षर ठीक है वरन की होता अक्षर हाँ जी पनिका यस पनिका यस मैम मुझे एक डाउट था कि हम जब प्रिंसिपल लिखते हैं पंजाबी में तो उसमें हम पैरी र डालते हैं लेकिन अगर हम उसमें पूरा र डाले तब भी वो सही होगा या गलत होगा प्रिंसिपल पंजाबी लिखते हो ठीक है बिंदी पाते हो हाँ जी लवलीना हम खखा लल्ला जजा हम जज्जे दे पैच बिंदी ज और सस्ते दे पैच बिंदी श मैम और नहीं आ रहा कोई बात नहीं यस दिया मैम फक्के दे पैर विच बिंदी मैम मैम और नहीं आता और किसी को पता है क्या रह गया छह अक्षर तो पहले बिंदी बैंडी है ठीक है लवलीना दिया बोल दग्गे पैर बिंदी दग्गे पैर बिंदी ठीक है इना छह अक्षर के थल्ले बिंदी बैंडी है तो एक में छह अक्षर में ए बिना बिंदी को भी हन साड़ी ग्रुप के जड़ी साड़ी पंजाबी वर्णमाला है वो कितने वर्ण हन कितने हैं वरन वरन कितने हैं टोटल जिसका इंग्लिश में 26 ने अल्फाबेट्स ठीक है पंजाबी कितने हैं पता किसी को आपका पंजाबी पढ़ते हैं रोज आप पहली तो लेके हूँ नौवीं तक पंजाबी पढ़ते हुए हैं ठीक है कितने वरन है पंजाबी में नहीं पता रमनी
ਨੋ ਨਹੀਂ ਪਤਾ ਓਕੇ ਬੇਟਾ ਲਿਸਨ ਪੰਜਾਬੀ ਵਿੱਚ ਪਹਿਲਾ ਸੀ ਪੈਂਟੀ ਅੱਖਰ ਪਹਿਲਾ ਇਹ ਡਾਲਰ ਛੁਟੀ ਚਾਹੀਦੀ ਹੈ ਤੁਹਾਨੂੰ ਠੀਕ ਹੈ ਪੈਂਟੀ ਅੱਖਰ ਸੀ ਪਹਿਲਾਂ ਆਪਾਂ ਇਹ ਬੋਲਦੇ ਸੀ ਪੈਂਟੀ ਅੱਖਰ ਪੈਂਟੀ ਅੱਖਰ ਠੀਕ ਹੈ ਅਸੀਂ ਇਹਨੂੰ ਕੀ ਕਹਿੰਦੇ ਹਾਂ ਗੁਰਮੁਖੀ ਵੀ ਕਹਿੰਦੇ ਆਪਾਂ ਗੁਰਮੁਖੀ ਲਿਪੀ ਕਹਿੰਦੇ ਹਾਂ ਜਿਸ ਤਰ੍ਹਾਂ ਇੰਗਲਿਸ਼ ਦੀ ਹਿੰਦੀ ਦੀ ਦੇਵਨਾਗਰੀ ਉਹ ਅਲੱਗ ਅਲੱਗ ਨੇ ਤੇ ਪੰਜਾਬੀ ਦੀ ਲਿਪੀ ਜਿਹੜੀ ਹੈ ਗੁਰਮੁਖੀ ਗੁਰਮੁਖੀ ਕਿਉਂ ਕਹਿੰਦੇ ਆਪਾਂ ਗੁਰਮੁਖੀ ਕਿਉਂ ਕਹਿੰਦੇ ਹਾਂ ਪਤਾ ਕਿਸੇ ਨੂੰ ਗੁਰਮੁਖੀ ਕਿਉਂ ਕਹਿੰਦੇ ਆਪਾਂ ਹਾਂਜੀ ਲਵੀਨਾ ਮੈਮ ਕਿਉਂਕਿ ਗੁਰਮੁਖੀ ਲਿਪੀ ਸਾਨੂੰ ਗੁਰੂਆਂ ਨੇ ਦਿੱਤੀ ਸੀ ਹਾਂਜੀ ਗੁਰੂਆਂ ਦੇ ਮੁਖ ਤੋਂ ਉਚਾਰੀ ਗਈ ਗੁਰਮੁਖੀ ਨੋ ਡਾਊਟ ਗੁਰੂਆਂ ਤੋਂ ਪਹਿਲਾਂ ਵੀ ਪੰਜਾਬੀ ਲਿਖੀ ਜਾਂਦੀ ਸੀ ਪਰ ਉਹ ਪੰਜਾਬੀ ਜਿਹੜੀ ਸੀ ਉਹ ਇੰਨੀ ਸ਼ੁੱਧ ਰੂਪ ਵਿੱਚ ਨਹੀਂ ਲਿਖੀ ਜਾਂਦੀ ਸੀ ਠੀਕ ਹੈ ਤੁਸੀਂ ਜਦੋਂ ਆਪਾਂ ਪਾਠ ਕਰਦੇ ਹਾਂ ਉਹਦੇ ਵਿੱਚ ਜਿਹੜੀ ਹੁਣ ਆਪਾਂ ਪੜ੍ਹਦੇ ਹਾਂ ਸ਼ੁੱਧ ਪੰਜਾਬੀ ਉਹ ਨਹੀਂ ਹੈਗੀ ਜੇ ਤੁਸੀਂ ਪੁਰਾਣਾ ਮੰਨ ਲਓ ਕਿ ਵਾਰਿਸ ਸ਼ਾਹ ਦਾ ਹੀਰ ਰਾਂਝਾ ਕਿੱਸਾ ਪੜ੍ਹੋ ਤਾਂ ਉਹਦੇ ਵਿੱਚ ਤੁਹਾਨੂੰ ਸ਼ੁੱਧ ਪੰਜਾਬੀ ਨਹੀਂ ਮਿਲੇਗੀ ਜੋ ਅੱਜ ਅਸੀਂ ਕਰ ਰਹੇ ਹਾਂ ਠੀਕ ਹੈ ਇਹ ਮਤਲਬ ਨਾ ਪੰਜਾਬੀ ਨੂੰ ਜਿਹੜਾ ਹੈ ਉਹ ਸ਼ੁੱਧ ਰੂਪ ਵਿੱਚ ਆਉਣ ਨੂੰ ਬਹੁਤ ਟਾਈਮ ਲੱਗਾ ਪਹਿਲਾਂ ਅਪਭ੍ਰੰਸ਼ ਭਾਸ਼ਾਵਾਂ ਹੁੰਦੀਆਂ ਸੀ ਅਪਭ੍ਰੰਸ਼ ਤੋਂ ਵਿਗੜੀਆਂ ਹੋਈਆਂ ਭਾਸ਼ਾਵਾਂ ਠੀਕ ਹੈ ਇੰਨਾ ਸ਼ੁੱਧ ਰੂਪ ਨਹੀਂ ਸੀ ਪੰਜਾਬੀ ਦਾ ਹੌਲੀ ਹੌਲੀ ਕਰਕੇ ਫਿਰ ਜਦੋਂ ਗੁਰੂਆਂ ਦਾ ਸਮਾਂ ਆਇਆ ਜਿਹੜੀ ਪੰਜਾਬੀ ਹੈ ਉਹ ਥੋੜੀ ਸ਼ੁੱਧ ਰੂਪ ਵਿੱਚ ਲਿਖੀ ਜਾਣ ਲੱਗੀ ਠੀਕ ਹੈ ਫਿਰ ਗੁਰੂਆਂ ਦੇ ਮੁੱਖ ਤੋਂ ਉਚਾਰੀ ਹੋਣ ਕਰਕੇ ਆਪਾਂ ਬੋਲਦੇ ਹਾਂ ਗੁਰਮੁਖੀ ਲਿਪੀ ਪੰਜਾਬੀ ਦੀ ਲਿਪੀ ਕਿਹੜੀ ਹੈ ਗੁਰਮੁਖੀ ਪਹਿਲਾਂ ਪਹਿਲਾਂ ਇਹ ਸੀ 35 ਅੱਖਰੀ ਠੀਕ ਹੈ 35 ਹੁੰਦੇ ਸੀ ਇਹਦੇ ਵਿੱਚ ਅੱਖਰ ਓਕੇ ਹੋਰ ਜਿਹੜੀ ਥੱਲੇ ਵਾਲੀ ਨਾਈਨ ਹੁੰਦੀ ਨਾ ਉੜੇ ਅੜੇ ਵਾਲੀ ਕਦੇ ਦੇਖਿਆ ਹੋਏਗਾ ਤੁਸੀਂ ਉਹਦੇ ਵਿੱਚ ਜਿਹੜੇ ਇਹ 6 ਅੱਖਰ ਨੇ ਨਾ ਇਹਨਾਂ ਨੂੰ ਮਿਲਾ ਕੇ ਹੋਰ ਸਾਡੇ ਕੋਲ 41 ਅੱਖਰ ਨੇ ਐਟ ਪ੍ਰੈਜ਼ੈਂਟ ਫਿਰ ਆਪਾਂ ਇਹਨਾਂ ਨੂੰ ਪੰਜਾਬੀ ਵਰਣਮਾਲਾ ਵਰਣਮਾਲਾ ਨਹੀਂ ਪੰਜਾਬੀ ਵਰਣਮਾਲਾ ਫਿਰ ਨੰਨਾ ਆਏਗਾ ਰਾਹ ਤੋਂ ਬਾਅਦ ਠੀਕ ਹੈ ਜਿਹੜੇ ਇਹ 6 ਅੱਖਰ ਸੀ ਨਾ ਇਹ 35 ਅੱਖਰਾਂ ਵਿੱਚ ਪੈਦਾ ਹੀ ਸੀਗੇ ਪਰ ਉਹ 6 ਅੱਖਰਾਂ ਨੂੰ ਲਿਆਉਣ ਦੀ ਲੋੜ ਕਿਉਂ ਪਈ ਪਤਾ ਕਿਸੇ ਨੂੰ ਕਿਉਂ ਪਈ ਲਿਆਉਣ ਦੀ ਲੋੜ ਪੱਖਾ ਲੱਲਾ ਜੱਜਾ ਸੱਸਾ ਫੁੱਫਾ ਦੱਦਾ ਇਹ ਪਹਿਲਾਂ ਹੀ ਸੀਗੇ ਪਰ ਇਹਨਾਂ ਨੂੰ ਐਡ ਆਨ ਕਿਉਂ ਕੀਤਾ ਗਿਆ ਉਹਦਾ ਵੀ ਰੀਜ਼ਨ ਸੀ ਹੈ ਕਿਸੇ ਨੂੰ ਨਾਲੇ ਸ਼ੁਰੂ ਦੇ ਬਾਰੇ ਦੋ ਡੀਆਰ ਅਮਨੀ ਕਸ਼ਪ੍ਰੀਤ ਨਹੀਂ ਸੁਣੋ ਡਾਲਰ ਕਿਉਂ ਪਈ ਬੇਟਾ ਸੋਰੀ ਜ਼ਰੂਰਤ ਕਿਉਂ ਪਈ ਕਿਉਂਕਿ ਉਰਦੂ ਫਾਰਸੀ ਦੇ ਕੁਝ ਸ਼ਬਦ ਲਿਖਦੇ ਹੁੰਦੇ ਸੀ ਆਪਾਂ ਜਿਸ ਤਰ੍ਹਾਂ ਆਪਾਂ ਲਿਖਦੇ ਹਾਂ ਗਾਲਿਬ ਆਪਾਂ ਗਾਲਿਬ ਨਹੀਂ ਬੋਲਦੇ ਬੋਲਦੇ ਗਾਲਿਬ ਇਹਨਾਂ ਦੀ ਸਾਊਂਡ ਜਿਹੜੀ ਹੈ ਉਹ ਅਲੱਗ ਆਉਂਦੀ ਹੈ ਜਿੱਦਾਂ ਆਪਾਂ ਬੋਲਦੇ ਖੱਤ ਆਪਾਂ ਖੱਤ ਨਹੀਂ ਬੋਲਦੇ ਆਪਾਂ ਬੋਲਦੇ ਖੱਤ ਉਹ ਦੀ ਸਾਊਂਡ ਆਉਂਦੀ ਸਾਡੀ ਜਿਹੜੀ ਟੰਗ ਹੈ ਨਾ ਖੱਤ ਉਹ ਥੋੜੀ ਜਿਹੀ ਸਾਡੇ ਦੰਦਾਂ ਨੂੰ ਟੱਚ ਕਰਦੀ ਹੈ ਲ ਠੀਕ ਹੈ ਲ ਕਲੀਅਰ ਹੈ ਸਫਲ ਆਪਾਂ ਸਫਲ ਨਹੀਂ ਬੋਲਦੇ ਆਪਾਂ ਬੋਲਦੇ ਤੁਸੀਂ ਜ਼ਿੰਦਗੀ ਵਿੱਚ ਸਫਲ ਹੋਵੋਗੇ ਸਫੋ ਹੋ ਦੀ ਸਾਊਂਡ ਸੋ ਅਰਬੀ ਫਾਰਸੀ ਦੇ ਸ਼ਬਦ ਲਿਆਉਣ ਲਈ ਇਹਨਾਂ ਅੱਖਰਾਂ ਦੇ ਵਿੱਚ ਵੀ ਜ਼ਿੰਦਗੀ ਲਗਾ ਦਿੱਤੀ ਗਈ ਸੋ ਹੋਰ ਕਿੰਨੇ ਨੇ 41 ਅੱਖਰ ਹੋਰ ਕਲੀਅਰ ਹੈ ਸਭ ਨੂੰ ਜੇ ਤੁਹਾਨੂੰ ਮਾਲੂਮ ਕੋਈ ਪੁੱਛ ਲਵੇ ਤਾਂ ਤੁਸੀਂ ਇਹ ਆਨਸਰ ਦੇਣਾ ਹੈ ਠੀਕ ਹੈ ਨਾ ਕਲੀਅਰ ਹੈ ਸੀ ਹੁਣ ਇਹ ਵਾਲਾ ਰੂਪ ਠੀਕ ਹੈ ਫਾਰ ਐਗਜ਼ਾਮਪਲ ਸਰਵਤ ਇਸ ਤਰ੍ਹਾਂ ਸਮਝਾਉਣ ਲਈ ਸੀ ਤੁਹਾਨੂੰ ਸਰਵਤ ਠੀਕ ਹੈ ਸਰਵਤ ਉਹ ਨਹੀਂ ਸਰਵਤ ਵਾਲਾ ਨਹੀਂ ਸਰਵਤ ਹੋਰ ਸੱਸੇ ਮੈਂ ਬਿੰਦੀ ਵਰਗੀ ਵਿੱਚ ਸਰਵਤ ਸਰਵਤ ਠੀਕ ਹੈ ਉਹ ਜਿਹੜਾ ਮੈਂ ਬੋਲਿਆ ਸਫਲ ਆਪਾਂ ਸਫਲ ਬੋਰਡ ਬੋਲਦੇ ਹੀ ਨਹੀਂ ਸਫਲ ਬਿਨਾ ਪੈਰ ਵਾਲੇ ਤੋਂ ਥੋੜੇ ਜਿਹੇ ਅਲੱਗ ਹੈ ਅਗਰ ਤੁਸੀਂ ਬੋਲ ਕੇ ਦੇਖੋ ਤਾਂ ਜਿੱਦਾਂ ਆਪਾਂ ਬੋਲਦੇ ਹਾਂ ਜ਼ਾਹਿਰ ਮੈਂ ਤੇਰੇ ਨਾਲ ਗੱਲ ਉਹ ਜ਼ਾਹਿਰ ਕੀਤੀ ਠੀਕ ਹੈ ਜ਼ਾਹਿਰ ਆਪਾਂ ਬੋਲਦੇ ਹਾਂ ਜ਼ਾਹਿਰ ਤੇ ਬੋਲਦੇ ਹਾਂ ਜ਼ਾਹਿਰ ਸੋ ਜ਼ੋ ਦੀ ਟੋਨ ਆਉਂਦੀ ਹੈ ਸੀ ਦੀ ਟੋਨ ਠੀਕ ਹੈ ਜ਼ੋ ਦੀ ਜ਼ੋ ਤੇ ਜ਼ੋ ਵਿੱਚ ਬਹੁਤ ਫਰਕ ਹੈ ਠੀਕ ਹੈ ਹੋਰ ਦੇਖੋ ਖਰਗੋਸ਼ ਆਪਾਂ ਬੋਲਦੇ ਖਰਗੋਸ਼ ਖਰਗੋਸ਼ ਬੋਲਦੇ ਆਪਾਂ ਬੋਲਦੇ ਖਰਗੋਸ਼ ਠੀਕ ਹੈ ਖ ਦੇ ਪੈਰ ਵਿੱਚ ਬਿੰਦੀ ਖਰਗੋਸ਼
ਠੀਕ ਹੈ ਇਹ ਦੋਨਾਂ ਵਿੱਚ ਆਏਗਾ ਵਿੱਚ ਵੀ ਆਏਗਾ ਤੇ ਜੱਜੇ ਚ ਵੀ ਆਏਗਾ ਠੀਕ ਹੈ ਫਲ ਕੋੜੇ ਦੇ ਫਲ ਖਾ ਲਓ ਫਲ ਖਾ ਲਓ ਫਲ ਲਾ ਦੇ ਥੋੜੀ ਜਿਹੀ ਸਾਊਂਡ ਜਿਹੜੀ ਹੈ ਉਹ ਚੇਂਜ ਹੋ ਜਾਂਦੀ ਹੈ ਕਲੀਅਰ ਹੈ ਠੀਕ ਹੈ ਮੋਡਨ ਕਰ ਲਓ ਠੀਕ ਅੱਜ ਅਸੀਂ ਇੱਥੋਂ ਤੱਕ ਹੀ ਕਰਾਂਗੇ ਵੈਸੇ ਮੈਂ ਪੁੱਛਿਆ ਸੀਗਾ ਕਿ ਮੈਂ ਤੁਹਾਨੂੰ ਇਹਦੇ ਨਾਲ ਰਿਲੇਟਡ ਜਿਹੜੇ ਵਾਕਾਂ ਵਿੱਚ ਆਉਂਦੇ ਨੇ ਨਾ ਤੁਹਾਨੂੰ ਕਈ ਸੈਂਟੈਂਸ ਵਾਕਾਂ ਵਿੱਚ ਨਹੀਂ ਆਉਂਦੇ ਨੇ ਉਹ ਸੈਂਟੈਂਸ ਤੁਹਾਨੂੰ ਗਲਤ ਦਿੱਤੇ ਜਾ ਸਕਦੇ ਨੇ ਉਹਨਾਂ ਨੂੰ ਤੁਸੀਂ ਸ਼ੁੱਧ ਰੂਪ ਵਿੱਚ ਲਿਖਣਾ ਹੈ ਠੀਕ ਹੈ ਉਹਦੇ ਅਸੀਂ ਪ੍ਰੈਕਟਿਸ ਜਿਹੜੀ ਹੈ ਉਹ ਫੇਰ ਕਰਾਂਗੇ ਠੀਕ ਹੈ ਬੱਚੇ ਆਪਾਂ ਚਾਰ ਦਿਨ ਹੁੰਦੇ ਨੇ ਸਾਡੇ ਅਸੀਂ ਡਿਵਾਈਡ ਕਰਦੇ ਹਾਂ ਦੋ ਦਿਨ ਆਪਾਂ ਲੈਂਦੇ ਹਾਂ ਲਿਟਰੇਚਰ ਦੇ ਦੋ ਦਿਨ ਅਸੀਂ ਲੈਂਦੇ ਹਾਂ ਗ੍ਰੈਮਰ ਦੇ ਤਾਂ ਕਿ ਤੁਹਾਨੂੰ ਵੀ ਕਨਫਿਊਜ਼ਨ ਨਾ ਹੋਵੇ ਬੁੱਕ ਜਿਹੜੀ ਆਪਾਂ ਪੜ੍ਹਨੀ ਹੁੰਦੀ ਹੈ ਮੈਂ ਤੁਹਾਨੂੰ ਪਹਿਲਾਂ ਹੀ ਮੈਸੇਜ ਕਰ ਦਿੰਦੀ ਹਾਂ ਕਿ ਅੱਜ ਆਪਾਂ ਮਾਲਾ ਸਾਹਿਤ ਮਾਲਾ ਪੜ੍ਹਨੀ ਹੈ ਜਾਂ ਆਪਾਂ ਵੰਗੀ ਪੜ੍ਹਨੀ ਹੈ ਠੀਕ ਹੈ ਸੋ ਦੋ ਦਿਨ ਲਿਟਰੇਚਰ ਦੋ ਦਿਨ ਗ੍ਰੈਮਰ ਜਦੋਂ ਸਾਡਾ ਲਾਸਟ ਵੀਕ ਆਏਗਾ ਗ੍ਰੈਮਰ ਦਾ ਉਦੋਂ ਅਸੀਂ ਇਹਦੀ ਪ੍ਰੈਕਟਿਸ ਕਰਾਂਗੇ ਸ਼ੁੱਧ ਕਰੋ ਤੁਹਾਡੇ ਸਾਰੇ ਕੰਪਲੀਟ ਹੋ ਗਏ ਫਿਰ ਵੀ ਅਗਰ ਮੈਨੂੰ ਕੋਈ ਹੋਰ ਰੂਲ ਵੀ ਮਿਲੇਗਾ ਤਾਂ ਮੈਂ ਤੁਹਾਨੂੰ ਉਹ ਵੀ ਕਰਵਾਵਾਂਗੀ ਕਿਉਂਕਿ ਸ਼ੁੱਧ ਕਰੋ ਬਹੁਤ ਜ਼ਿਆਦਾ ਵਾਸਟ ਨਹੀਂ ਠੀਕ ਹੈ ਜਿਹਨੂੰ ਅਸੀਂ ਕਰਨਾ ਹੈ ਉਸ ਟਾਈਮ ਆਪਾਂ ਕਰਾਂਗੇ ਵਾਕਾਂ ਵਾਲੇ ਠੀਕ ਹੈ ਸੈਂਟੈਂਸ ਵਿੱਚ ਵੀ ਆ ਸਕਦੇ ਹਾਂਜੀ ਕਿਸੇ ਦਾ ਕੋਈ ਡਾਊਟ ਹੋਏ